अस्सलाम वालेकुम, वेलकम बैक टू अ ब्रांड न्यू व्लॉग। हाँ जी, सब तो पहले दसो जी, साडा चैनल सब्सक्राइब किया है? नहीं नहीं किया। करो ना यार, कदों करना? ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਅੱਗੇ ਦੋਸਤਾਂ ਨੂੰ ਸ਼ੇਅਰ ਕਰੋ, ਤਾਂ ਕਿ ਇਨਸ਼ਾਅੱਲਾ ਅੱਛੀ ਤੋਂ ਅੱਛੀ ਵੀਡੀਓ ਤੁਹਾਡੇ ਤੱਕ ਇਨਸ਼ਾਅੱਲਾ ਜ਼ਰੂਰ ਪਹੁੰਚਣ। ਅਤੇ ਕਿਹਾ ਜੀ, ਸੁਬਹ ਸੁਬਹ ਟਾਈਮ ਨੇ, ਅਤੇ ਦਰਅਸਲ ਨਾ ਗਰਮੀ ਸਰਮੀ ਬਹੁਤ ਜ਼ਿਆਦਾ ਹੋ ਗਈ, ਤਬੀਅਤ ਵੀ ਖਰਾਬ ਸੀ। ਅੱਜ ਜਿਹੜਾ ਦੁਕਾਨ 'ਤੇ ਜਾਣਾ ਸੀ, ਮੈਂ ਦੁਕਾਨ ਦਾ ਛੁੱਟੀ ਕੀਤੀ, ਅਤੇ ਛੁੱਟੀ ਕਰਕੇ ਨਾ ਅੱਜ ਲੇਟ ਹੀ ਉੱਠਿਆ ਤਕਰੀਬਨ। ਗਰਮੀ ਸਰਮੀ ਬਹੁਤ ਜ਼ਿਆਦਾ, ਮੈਂ ਛੱਤ 'ਤੇ ਗਿਆ ਵਾ, ਛੱਤ 'ਤੇ ਬਾਰਿਸ਼ ਵੀ ਹੋ ਗਈ ਸੀ, ਧੁੱਪ ਵੀ ਚੜੀ ਹੋਈ ਸੀ, ਅਜੀਬ ਜਿਹਾ ਮੌਸਮ ਹੋਇਆ ਸੀ, ਗੁੰਮਾ ਲੱਗਾ ਹੋਇਆ ਨਾ। ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਵੀ ਸਾਰਿਆਂ ਨੂੰ ਇਸ ਤਰ੍ਹਾਂ ਦਾ ਮੌਸਮ, ਅੱਜ ਕੱਲ੍ਹ ਚਾਰਜ ਵੇਲੇ ਗੁੰਮੇ ਆਉਂਦੇ ਆ, ਗੁੰਮੇ ਨੇ ਰਾਤੀ ਜ਼ਿਆਦਾ ਠੀਕ ਹੋ ਜਾਂਦਾ ਸਿਸਟਮ ਨਾਲ ਦੇ ਨਾ, ਕਿਉਂਕਿ ਹੁਣ ਤਕਰੀਬਨ ਮੌਸਮ ਚੇਂਜ ਹੀ ਹੋ ਰਿਹਾ ਨਾ। ਗਰਮੀ ਸਰਮੀ ਵਿੱਚ ਜਿਹੜੀ ਨਹੀਂ ਸੀ ਉਹਨਾਂ ਵੀ ਕੀ ਹੈ, ਬਾਕੀ ਇਹ ਹੈ ਕਿ ਹੁਣ ਜਿਹੜਾ ਨਾਸ਼ਤਾ ਕਰਨਗੇ, ਨਾਸ਼ਤਾ ਕਰਕੇ ਇਨਸ਼ਾ ਅੱਲਾਹ ਜੀ ਰੋਟੀ ਛੋਟੀ ਆ ਗਈ ਹੁਣ ਸਾਡੀ, ਠੀਕ ਹੈ। ਦੇਖੋ ਜੀ ਰੋਟੀ, ਮਾਸ਼ਾ ਅੱਲਾਹ ਬ੍ਰੈਡ, ਇਹ ਕਿਹੜੇ ਖਾਧਾ? ਇੱਕ ਸੈਕਿੰਡ, ਲੱਗਦਾ ਮੂਸਾ ਖਾ ਗਿਆ। ਚਲੋ ਗੱਲ, ਇਹ ਦੇਖੋ ਦਾਲ ਸ਼ਾਲ ਪਈ ਦੀ, ਰੋਟੀ ਪਈ ਦੀ, ਚਾਏ ਵਗੈਰਾ, ਰੋਟੀ ਪਾਣੀ ਸਾਨੂੰ ਪਿਆ ਦਾ, ਮੈਂ ਇਨਸ਼ਾਅੱਲਾ ਅਸੀਂ ਖਾ ਕੇ ਤੇ ਕਰ ਲੈਂਦੇ ਹਾਂ। ਮਜ਼ੇਦਾਰ ਜੀ, ਸ਼ੁਕਰ ਹੈ ਅਲਹਮਦੁਲਿਲਾਹ, ਰੋਟੀ ਸ਼ੁਰੂ ਖਾ ਲਈ ਅਸੀਂ, ਠੀਕ ਹੋ। ਨਮਾਜ਼ ਦਾ ਟਾਈਮ ਹੋ ਗਿਆ, ਅਜ਼ਾਨ ਹੋ ਗਈ, ਨਮਾਜ਼ ਦਾ ਟਾਈਮ ਹੋ ਗਿਆ, ਫਿਰ ਇਨਸ਼ਾਅੱਲਾ ਨਮਾਜ਼ ਪੜ੍ਹ ਕੇ ਅਤੇ ਗੱਲ ਮਿਲਦੇ ਹਾਂ। A few moments later, ਭਾਈ ਦੋਸਤੋ, ਜਰਾ ਸਰ ਸ਼ਹਿਰ ਜਾਣਾ ਪੈ ਗਿਆ, ਨਮਾਜ਼ ਦਾ ਪੜ੍ਹ ਕੇ ਆਏ ਹਾਂ ਜੀ, ਅਤੇ ਸ਼ਹਿਰ ਇੱਕ ਦੋ ਕੰਮ ਹੈ ਜਿਹੜਾ ਸਰ, ਉਹ ਕੰਮ ਹੈ ਕਿ ਇਹ ਦੇਖੋ ਨਾ, ਗੰਢੀ ਛੱਡੀ ਸਾਰੀ ਗੰਦੀ ਹੋਈ ਹੋਈ, ਇਹਨੂੰ ਵੀ ਇੱਕ ਦੋ ਤਿੰਨ ਦਿਨ ਲੱਗ ਜਾਂਦੇ, ਫਿਰ ਮੈਂ ਇਨਸ਼ਾਅੱਲਾ ਵਾਸ਼ ਕਰਾਵਾਂਗੇ। ਦੂਸਰੀ ਗੱਡੀ ਜਿਹੜੀ ਛੋਟੀ ਮੋਟਰਸਾਈਕਲ ਜਿਹੜੀ ਹੁੰਦੀ ਹੈ, ਉਹ ਗੰਦੀ ਹੋਈ ਨਹੀਂ ਸਾਰੀ, ਅਸੀਂ ਇਹਨੂੰ ਨਾ ਜਰਾ ਸਰ ਸਰਵਿਸ ਲੈ ਜਾਂਦੇ, ਫਿਰ ਇਹਨੂੰ ਜਰਾ ਅਸੀਂ ਵਾਸ਼ ਕਰਾ ਲਿਆ। ਬਹੁਤ ਹੀ ਜ਼ਿਆਦਾ ਗਰਮੀ ਹੈ ਯਾਰ, ਮੈਂ ਤਾਂ ਗੱਡੀ 'ਚ ਧੁਆਂ ਤੋਂ ਟੁੱਟ ਗਿਆ ਦਰਅਸਲ, ਮੈਨੂੰ ਕੀ ਪਤਾ ਸੀ ਕਿ ਬਾਹਰ ਇੰਨੀ ਧੁੱਪ ਗਰਮੀ ਸ਼ਰਮੀ ਬਹੁਤ ਜ਼ਿਆਦਾ ਹੋ ਗਈ। ਹੁਣ ਬਾਹਰ ਮੋਟਰਸਾਈਕਲ ਨਿਕਲਿਆ ਵਾਂ, ਬੜਿਆਂ ਨੇ ਗਿਆ ਵਾਂ ਮੋਟਰਸਾਈਕਲ ਧਵਾ ਕੇ, ਫਿਰ ਘਰ ਆਇਆ ਵਾਂ, ਘਰ ਗੱਡੀ ਮੈਂ ਖਲਾਰ ਛੱਡੀ, ਮੈਂ ਕਿਹਾ ਚਲੋ ਸ਼ਾਮ ਨੂੰ ਜਾਵਾਂਗੇ, ਹੁਣ ਇਸ ਟਾਈਮ ਗਰਮੀ ਸ਼ਰਮੀ ਬੜੀ ਹੈ, ਏ ਸੀ ਵਗੈਰਾ ਆਨ ਕੀਤਾ ਵੀ ਠੀਕ, ਅਤੇ ਹੁਣ ਦਰਅਸਲ ਨਾ ਥੋੜ੍ਹੀ ਜਿਹੀ ਰੈਸਟ ਕਰਨਾ ਗਿਆ, ਰੈਸਟ ਕਰਕੇ ਇਨਸ਼ਾਅੱਲਾ ਤੁਹਾਡੇ ਨਾਲ ਸ਼ਾਮ ਨੂੰ ਮਿਲਣੇ ਹਾਂ। A few moments later. ਹਾਂਜੀ, ਹੁਣ ਅਸੀਂ ਗੱਡੀ ਕੱਢ ਲਈ ਹੈ ਜੀ, ਅਸੀਂ ਜਾ ਰਹੇ ਹਾਂ ਜੀ ਆਸਾ ਸਬਾਰ, ਕਿਉਂਕਿ ਹੁਣ ਨਾਮ ਨੂੰ ਵੀ ਕਾਲ ਕਰਨੀ ਹੈ, ਨਾਮ ਨੂੰ ਬੁਲਾ ਕੇ ਫਿਰ ਥੋੜ੍ਹਾ ਜਿਹਾ ਝੂਟਾ ਲੈ ਕੇ, ਦਰਅਸਲ ਅਸੀਂ ਮੈਂ ਘਰੋਂ ਕੱਢਿਆ ਨਿਕਲਿਆ ਦੁੱਧ ਸ਼ੁੱਧ ਲੈਣ ਵਾਸਤੇ, ਇਹ ਬਾਕੀ ਇਹ ਹੈ ਕਿ ਦੇਖ ਰਹੇ ਹਾਂ ਡਰਾਈਵਰ ਸਾਡੀ ਕੈਸੀ ਹੁੰਦੀ ਹੈ, ਸਹੀ ਕਿ ਨਹੀਂ ਆ। ਹੁਣ ਰੋਡ 'ਤੇ ਆ ਗਏ, ਹੁਣ ਨਾਮ ਭਾਈ ਨੂੰ ਇਨਸ਼ਾਅੱਲਾ ਬੁਲਾ ਕੇ ਥੋੜ੍ਹਾ ਜਿਹਾ ਝੂਟਾ ਲੈਂਦੇ ਹਾਂ, ਫਿਰ ਇਨਸ਼ਾਅੱਲਾ ਘਰ ਜਾਵਾਂਗੇ। ਮੈਨੇਜਰ ਆ ਨਾ ਥੋੜਾ ਜਿਹਾ,
ਮੈਨੂੰ ਸਾਰਾ ਹੱਲ ਮਸਲਾ ਕਰਨਾ ਪੈਂਦਾ, ਵੇਖਣਾ ਤੱਕਣਾ ਪੈਂਦਾ। ਸੈਲਰੀ ਦੱਸੋ ਆਪਣੀ ਕਿੰਨੀ? ਸੈਲਰੀ ਅੱਲਾਹ ਦੇ ਹੁਕਮ ਨਾਲ ਜੀ। ਸੈਲਰੀ ਇਹ ਦੱਸਣੀ ਨਹੀਂ ਨਹੀਂ, ਸਰਪ੍ਰਾਈਜ਼ ਸਰਪ੍ਰਾਈਜ਼ ਜਸ਼ਨ ਉਸ ਹਿਸਾਬ ਦਾ ਹੋਏਗਾ, ਉਸ ਹਿਸਾਬ ਨਾਲ ਜਸ਼ਨ ਹੋਏਗਾ। ਮੋਗੀ ਗੱਲ ਮੋਗੀ। ਕਿਹੜਾ ਕਾਪੀ ਕਿਵੇਂ ਦਿਖਾਇਆ ਹੁੰਦਾ ਕੀ? ਹਾਂਜੀ ਦੋਸਤੋ, ਅੱਜ ਬਹੁਤ ਜ਼ਿਆਦਾ ਥਕਾਵਟ ਹੋ ਗਈ ਹੈ, ਸ਼ਹਿਰ ਵੀ ਗਏ ਹਾਂ, ਬੜਿਆਂ ਨੇ ਵੀ ਗੱਡੀ ਛੱਡੀ ਦਵਾਈ ਹੈ, ਅੱਗੇ ਪਿੱਛੇ ਮਤਲਬ ਕਿ ਪੂਰੀ ਦੌੜ ਛੋੜ ਲਾਈਏ। ਬਾਕੀ ਹੈ ਕਿ ਇਨਸ਼ਾਅੱਲਾ ਨੈਕਸਟ ਵਲੌਗ ਮਿਲਾਂਗੇ। ਅਗਰ ਤੁਹਾਨੂੰ ਸਾਡੀ ਵੀਡੀਓ ਅੱਛੀ ਲੱਗੀ ਤਾਂ ਵੀਡੀਓ ਨੂੰ ਜ਼ਰੂਰ ਲਾਈਕ ਕਰਿਆ ਜੀ, ਅਤੇ ਇਨਸ਼ਾਅੱਲਾ ਫਿਰ ਨੈਕਸਟ ਵੀਡੀਓ 'ਚ ਮਿਲਾਂਗੇ। ਅੱਲਾ ਹਾਫਿਜ਼।